महाराज साडे परिवार च इतना ही सेवा लेनी, आ जगत का रूप बदल जाएगा। ये सत्संग जगत दे विच सुचमता चंगे समाज की सिरजना सत्संग पैदा करता है। ये चौथा वचन जी महाराज कहते असी सारी बरात गुरबाणी पढ़ते आईए तो तुसी सारे कुड़मां का परिवार को जोटियां नाल शब्द पढ़ते लैण आओ आपो साधना। पांच वचन लभे है, पंजवां वचन महाराज ने कहा फिर चौथे पातशाह दियां उचारण कीतियां लावां, चौथे पातशाह दियां उचारण कीतियां लावां, कीर्तन दे मंडल विच अखंड धुनिया विच एक कारज होण आखो सतनाम। ये पांच बचन एक मैनू ना बाबा बुढ़ा जी दी एडी मोटी किताब लभी है, सारा बाबा बुढ़ा जी का जीवन उहदे च लिखिया है। ए जो तो बरात गई ना डल्ले पिंड उहदे विच लिखिया सात संगत बरात जिहड़ी जा रही, मैनूं आनंद बड़ा आया पढ़ के, मैं तां खोल देना थान तुहाडे जिहड़ा सिख भेजिया ना उन्हें बड़ा चंगा लगा। उन्होंने नक्शा लिखिया बाबा बुढ़ा जी की बहुत पुरानी किताब साखिया की लभी, उन्होंने लिखिया भी सज्जे पासे गुरु अर्जन देव जी जा रहे, खब्बे पासे बाबा बुढ़ा साहब जी बरात विचकार छेवें पातशाह घोड़ी से बैठे आखो सतना कलगी लाई हुई। उस तो पिछे फिर सारी बरात है, साखीकारा ने लिखिया भी जो नारायण दास अगों फिर लैण आए ना जोटियां ना शब्द पढ़ते, उन्हें फिर सब तो पहले नारायण दास ने गुरु अर्जन देव जी के पैरी हाथ लाया, फिर बाबा बुढ़ा साहब के पैरी हाथ लाया, वो नारायण दास ने उस तो बाद सारी संगत जिनी बरात ना लाई ना उन्हों संगत समझ के मत्था टेकिया नमस्कार कीती है, बड़े प्यार नाल गुरबाणी द्वारा जी आया किया। तीन दिन बरात रुकी आपको सतना, पहला दिन वह गिण आई, अगले दिन आनंद कर रही, तीजे दिन वापसी उदों पैदल कर रही सी लगते ही समय ते लिखे इतिहासकारां तड़क सार लावां पड़ियां गईआं, इहनूं समझ लैणा तड़क सार आपे ही अमृत वेले होने वाला नहीं काम पांच पांच बजे आपको सतना। तड़क सार लावा पड़िया पूरे खंड दवान सजे ऐ खड़े सजे कीर्तन। हुण मैं जिहड़ी जिहड़ी गल जरा काली ना बोलिया क्योंकि मेरा मन है प्रकरण पूरा हो जाए। ते डल्ले पिंड की सारी संगत ने यह लिखिया इतिहास कर डल्ले पिंड की सारी संगत का इन्ना प्यार सी नारायण दास नाल, कोई फुलकारियां लेके आया, कोई पदार्थ, कोई कुछ, हर कोई कुछ ना कुछ प्यार दे विच दी इहदी बच्ची दमोदरी दा आनंद कर जे ब्याह ते डल्लिया पिंड इन्ना खुश सी। क्यों खुश सी कि असी डल्ले पिंड वाले किन्ने वड्डे भागां वाले आ, साडी गुरु अर्जन देव जी दे घर नाल सांझ पै गई आखो सतनाम। साडे पिंड की बची गुरु अर्जन देव के सपुत्र साडी इन्हां नाल सांझ पै गई है। संगत जी ब्याह हो गया, माता दमोदरी गुरु साहब दे महल साडे माता जी जदों आ गए ते लिखे है कि उन्हां समयां विच उन्हां दिनां हरिमंदर साहब सेवा हो रही सी, माता दमोदरी जी ने माता गंगा जी दे नाल हरिमंदर साहब की सेवा दे विच पूरा नाल हाथ बटाउंदे सी, हाजरी भरदे सी। अगे आ जाओ पंजवें पातशाह की शहीदी, जदों कहिंदे छेवें पातशाह नूं गुरियाई शहीदी तो पहला मिली, छेवें पातशाह अकाल तख्त
ਉਹ ਜਿਹੜੀਆਂ ਤੁਸੀਂ ਪੜ੍ਹਦੇ ਹੋ, ਦੋ ਕਿਰਪਾਨਾਂ ਵਧੀਆਂ, ਇੱਕ ਮੀਰੀ ਦੀ, ਪੀਰੀ ਦੀ। ਇਹ ਲਿਖਿਆ ਇਤਿਹਾਸਕਾਰਾਂ ਨੇ ਕਿ ਉਹ ਦੋ ਕਿਰਪਾਨਾਂ ਦੇ ਜਿਹੜੇ ਗਾਤਰੇ ਸੀ ਉਹ ਮਾਤਾ ਦਮੋਦਰੀ ਨੇ ਆਪਣੇ ਹੱਥੀ ਤਿਆਰ ਕੀਤੇ। ਆਪਾਂ ਸਤਨ ਹਾਂ, ਮਾਤਾ ਦਮੋਦਰੀ ਜੀ ਨੇ ਉਹ ਜਿਹੜੇ ਦੋ ਗਾਤਰੇ ਉਹ ਆਪ ਹੱਥੀ ਤਿਆਰ ਕੀਤੇ। ਮੇਰੀ ਵੀ ਹਾਜ਼ਰੀ ਲਈ, ਮੈਨੂੰ ਵੀ ਕੁਝ ਹੀ ਮਿਲੇ, ਪ੍ਰਸ਼ੰਸਾ ਮਿਲੇ। ਜਦੋਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ, ਸ਼ਹੀਦੀ ਉਦੋਂ ਮਾਤਾ ਦਮੋਦਰੀ ਜੀ ਲਿਖਿਆ ਘਬਰਾਏ, ਇਹ ਕੀ ਬਣ ਗਿਆ। ਪਰ ਲਿਖਿਆ ਮਾਤਾ ਗੰਗਾ ਜੀ ਦਾ ਹੌਂਸਲਾ ਵੇਖ ਕੇ, ਮਾਤਾ ਗੰਗਾ ਜੀ ਦਾ ਹੌਂਸਲਾ ਬਹੁਤ, ਉਹਨਾਂ ਦਾ ਵੀ ਹੌਂਸਲਾ ਬੁਲੰਦ ਹੋ ਗਿਆ, ਹੌਂਸਲਾ ਆ ਗਿਆ। ਇੱਕ ਹੌਂਸਲੇ ਵਾਲੇ ਦੀ ਸੰਗਤ ਨਾਲ, ਹੁਣ ਸੰਗਤ ਤਿੰਨ ਕੁ ਮਿੰਟ ਟਿਕਾਓ ਦੇਣਾ, ਬੜੀ ਮਨ ਦੀ ਰੀਝ ਹੈ। ਤੁਸੀਂ ਸੁਣਿਆ ਤਿੰਨ ਬੱਚੇ ਹੋਏ ਆ, ਅਣੀ ਰਾਏ ਜੀ ਤੇ ਆਪਣਾ ਬਾਬਾ ਗੁਰਦਿੱਤਾ ਜੀ ਤੇ ਬੀਬੀ ਵੀਰੋ ਜੀ ਮਾਤਾ ਦਮੋਦਰੀ ਜੀ ਦੇ। ਤੇ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ, ਅਣੀ ਰਾਏ ਤਿਆਗੀ ਹੋਏ, ਉਹਨਾਂ ਵਿਆਹ ਨਹੀਂ ਕਰਾਇਆ, ਉਹ ਤਿਆਗੀ। ਜਿਹੜੇ ਇਹ ਹੋਏ ਨੇ ਬਾਬਾ ਗੁਰਦਿੱਤਾ ਜੀ, ਇਹ ਫਿਰ ਛੇਵੇਂ ਪਾਤਸ਼ਾਹ ਨੇ ਬਾਬਾ ਸ਼੍ਰੀ ਚੰਦ ਜੀ ਨੂੰ, ਉਹ ਫਿਰ ਜਿਵੇਂ ਆਪ ਜੀ ਨੂੰ ਪਤਾ ਵੀ ਇਹਨਾਂ ਦੇ ਬੰਦਿਆਂ ਕੋਲੋਂ ਗਾਂ, ਬਾਬਾ ਜੀ ਨੇ ਜਵਾਬ ਦਿੱਤੀ ਗਾਂ, ਤੇ ਛੇਵੇਂ ਪਾਤਸ਼ਾਹ ਕਹਿੰਦੇ ਵੀ ਇਹ ਭਾਣੇ 'ਚ ਹੋ ਗਿਆ, ਭਾਣੇ 'ਚ ਲੱਤ ਮਾਰਤੀ। ਜਿਵੇਂ ਬਾਬਾ ਟਲ ਰਾਏ ਜੀ ਨੂੰ ਕਿਹਾ ਸੀ ਤੁਸੀਂ ਮੋਹਨ ਨੂੰ ਜਿੰਦਾ ਕਰਤਾ, ਇੱਥੇ ਤਾਂ ਫਿਰ ਲਾਈਨਾਂ ਲੱਗ ਜਾਣਗੀਆਂ, ਹੁਣ ਜਾਂ ਤੁਸੀਂ ਜਾਓ ਤੇ ਜਾਂ ਫਿਰ ਅਸੀਂ ਜਾਵਾਂਗੇ। ਤੇ ਬਾਬਾ ਟਲ ਰਾਏ ਜੀ ਨੇ ਵੀ ਇਸ ਤਰ੍ਹਾਂ ਹੀ ਬਾਬਾ ਗੁਰਦਿੱਤਾ ਜੀ ਨੇ ਰਹਿ ਗਏ ਬੀਬੀ ਵੀਰੋ ਜੀ। ਬੀਬੀ ਵੀਰੋ ਜੀ ਦਾ ਤੁਹਾਨੂੰ ਪਤਾ ਫਿਰ ਸਾਰਾ ਜਿਹੜਾ ਝੁਬਾਲ ਵਿਆਹ ਹੋਇਆ, ਰਿਸ਼ਤਾ ਹੋਇਆ, ਝੁਬਾਲ ਸ਼ਾਦੀ ਵਿਆਹ। ਹੁਣ ਇੱਥੇ ਮੈਨੂੰ ਬੜਾ ਇੱਕ ਚੰਗੀ ਗੱਲ ਮਿਲੀ, ਉਹ ਤਿੰਨ ਮਿੰਟ ਜ਼ਰੂਰ ਸੁਣ ਕੇ ਜਾਏ। ਇਹ ਭਾਈ ਪਿੰਦਰਪਾਲ ਸਿੰਘ ਜੀ ਨੇ ਵੀ, ਕਿਸੇ ਨੇ ਉਹਨਾਂ ਦੀ ਕਿਤਾਬ ਪੜ੍ਹਨੀ ਹੋਵੇ, ਉਹ ਕਿਤਾਬ ਦਾ ਨਾਂ ਹੈ ਸਤਿਗੁਰ ਕੀ ਸੇਵਾ ਉੱਤਮ ਹੈ, ਭਾਈ ਪਿੰਦਰਪਾਲ ਸਿੰਘ। ਉਹਦੇ ਵਿੱਚ ਟੋਪਿਕ ਹੈ ਗੁਰਮੁਖ ਬ੍ਰਹਮ ਵਿਚਾਰ, ਅਲੱਗ ਅਲੱਗ ਟੋਪਿਕ ਨੇ ਕਿਤਾਬ। ਭਾਈ ਪਿੰਦਰਪਾਲ ਸਿੰਘ ਜੀ ਨੇ ਵੀ ਤੇ ਹੋਰ ਰਾਈਟਰਾਂ ਨੇ ਵੀ ਗੁਰਬਿਲਾਸ ਛੇਵੀਂ ਪਾਤਸ਼ਾਹੀ ਦੇ ਆਧਾਰ ਤੇ, ਗੁਰਬਿਲਾਸ ਛੇਵੀਂ ਪਾਤਸ਼ਾਹੀ ਦੇ ਆਧਾਰ ਤੇ ਇਹ ਲਿਖਿਆ ਕਿ ਇਹ ਡੋਲੀ ਜਾਣ ਲੱਗੀ ਹੈ। ਸੁਣਿਓ, ਗੁਰੂ ਹਰਗੋਬਿੰਦ ਸਾਹਿਬ ਤੇ ਮਾਤਾ ਦਮੋਦਰੀ ਜੀ ਨੇ ਆਪਣੀ ਬੱਚੀ ਨੂੰ ਡੋਲੀ ਤੋਰਨ ਵੇਲੇ ਕਿਹੜੀਆਂ ਕਿਹੜੀਆਂ ਸਿੱਖਿਆ ਦਿੱਤੀਆਂ, ਆਖੋ ਸਤਨਾਮ, ਕਿਹੜੀਆਂ ਕਿਹੜੀਆਂ ਸਿੱਖਿਆ ਦਿੱਤੀਆਂ। ਤੇ ਸੰਗਤ ਜੀ, ਸੱਤ ਸਿੱਖਿਆ ਜੇ ਸੁਣ ਕੇ ਜਾਈਏ, ਮੈਂ ਕਹਿੰਦਾ ਜੇ ਕੋਈ ਅੰਦਰੋਂ ਸੁਣ ਲਵੇ ਉਹਦਾ ਘਰ ਸੱਚਖੰਡ ਬਣ ਜਾਵੇ। ਕੋਈ ਅੰਦਰੋਂ ਇਹ ਸਿੱਖਿਆ ਸੁਣ ਲਵੇ, ਐਡਾ ਸਾਡਾ ਗੁਰੂ ਘਰ ਵੱਡਾ, ਐਡਾ ਸਾਡਾ ਗੁਰੂ ਘਰ ਮਹਾਨ, ਸਾਰਿਆਂ ਦੇ ਗੁਰੂ ਘਰ। ਉਹ ਸਿੱਖਿਆ ਜਿਹੜੀਆਂ ਸੱਤ ਸਿੱਖਿਆ, ਕੁਝ ਹੋਰ ਰਾਈਟਰਾਂ ਨੇ ਗੁਰਬਿਲਾਸ ਛੇਵੀਂ ਪਾਤਸ਼ਾਹੀ ਦੇ ਆਧਾਰ ਤੇ ਲਿਖਣੀਆਂ ਕੀਤੀਆਂ। ਇਹ ਕਿਰਪਾ ਕਰਿਓ, ਉਹ ਮੈਂ ਵਾਰੀ ਵਾਰੀ ਗੁਰੂ ਮੇਰੇ ਕੋਲ ਸੇਵਾ ਲਵੇ। ਡੋਲੀ ਤੋਰਨ ਵੇਲੇ ਕਹਿੰਦੇ ਮਾਤਾ ਦਮੋਦਰੀ ਤੇ ਛੇਵੇਂ ਪਾਤਸ਼ਾਹ, ਉਹ ਕਿਹੜੀਆਂ ਸਿੱਖਿਆ ਦਿੱਤੀਆਂ, ਬੜੇ ਪਿਆਰ ਦੇ ਨਾਲ ਕਿਰਪਾ ਕਰਿਓ ਜੀ। ਹੁਣ ਪੁੱਤਰੀ ਪ੍ਰਾਣ ਤੇ ਪਿਆਰੀ, ਹੁਣ ਪੁੱਤਰੀ ਪ੍ਰਾਣ ਤੇ ਪਿਆਰੀ, ਪੁੱਤਰੀ ਪ੍ਰਾਣ ਤੇ ਪਿਆਰੀ, ਹੁਣ ਪੁੱਤਰੀ ਪ੍ਰਾਣ ਤੇ ਪਿਆਰੀ। ਬੋਲੋਗੇ ਭੈਣੋ, ਸੁਣ ਪੁੱਤਰੀ ਪ੍ਰਾਣ ਤੇ ਪਿਆਰੀ।
ਗੱਜ ਕੇ ਕਹਿ ਦਿਓ ਸਤਨਾਮ। ਇਹ ਬੜੇ ਨਾ ਪਿਆਰੇ ਬਚਨ ਜੇ ਤੇ ਧਿਆਨ ਨਾਲ ਸੁਣਿਓ, ਬਾਅਦ ਚ ਨਹੀਂ ਤੇ ਸੀਡੀ ਵੀ ਸੀਡੀ ਲੈ ਗਏ। ਆ ਮਾਤਾ ਦਮੋਦਰੀ ਖੜੇ, ਆ ਗੁਰੂ ਹਰਗੋਬਿੰਦ ਸਾਹਿਬ ਖੜੇ, ਇਹ ਡੋਲੀ ਦੀ ਤਿਆਰੀ ਹੈ। ਲਿਖਿਆ ਵੀ ਮਾਤਾ ਦਮੋਦਰੀ ਨੇ ਗਲਵੱਕੜੀ ਚ ਲੈ ਲਿਆ ਬੱਚੀ ਵੀਰੋ ਨੂੰ। ਸੁਣ ਪੁੱਤਰੀ ਪ੍ਰਾਣ ਤੇ ਪਿਆਰੀ, ਜਿਸ ਤੇ ਬੈਸ ਕਿਤੇ ਸੁਖਦਾਰੀ। ਸੁਣ ਪੁੱਤਰੀ, ਹੁਣ ਬਚਨ ਜਿਹੜਾ ਸੁਣਾ ਨਾਲ ਜੇ ਸੱਤ ਸਿੱਖਿਆ ਨੇ ਡੋਲੀ ਵਾਲੇ ਤੇ ਪਹਿਲੀ ਸਿੱਖਿਆ ਮੈਨੂੰ ਇੰਨਾ ਆਨੰਦ ਆਇਆ ਪੜ੍ਹ ਕੇ। ਸੁਣਿਓ ਮਾਤਾ ਦਮੋਦਰੀ ਤੇ ਛੇਵੇਂ ਪਾਤਸ਼ਾਹ ਕਹਿ ਰਹੇ ਆਪਣੀ ਧੀ ਨੂੰ, ਬੱਚੀਏ ਤੂੰ ਗੁਰੂ ਅਰਜਨ ਦੇਵ ਦੀ ਪੋਤੀ ਹੈ। ਸੁਣਿਆ ਜਾ ਪੁੱਤਰੀ ਹੋ ਗਈ ਕਿਵੇਂ ਪਾਤਸ਼ਾਹ ਦੀ ਧੀ ਗੁਰੂ ਅਰਜਨ ਦੇਵ ਦੀ ਪੋਤਰੀ। ਇਹ ਦੋਵੇਂ ਮਾਤਾ ਦਮੋਦਰੀ ਜੀ ਤੇ ਛੇਵੇਂ ਪਾਤਸ਼ਾਹ ਸਿੱਖਿਆ ਦੇ ਰਿਹਾ, ਬੱਚੀ ਵੀਰੋ ਤੂੰ ਗੁਰੂ ਅਰਜਨ ਦੇਵ ਦੀ ਪੋਤੀ ਹੈ। ਹੁਣ ਤੁਹਾਨੂੰ ਆਨੰਦ ਆਏਗਾ ਅਗਲੀ ਗੱਲ ਸੁਣ ਕੇ, ਬੱਚੀ ਤੂੰ ਗੁਰੂ ਰਾਮਦਾਸ ਦੀ ਪੜਪੋਤੀ ਹੈ। ਯਾਦ ਰੱਖੀ ਤੂੰ ਕੌਣ ਹੈ, ਤੂੰ ਗੁਰੂ ਅਰਜਨ ਦੇਵ ਦੀ ਪੋਤੀ ਹੈ ਤੇ ਗੁਰੂ ਰਾਮਦਾਸ ਦੀ ਪੋਤਰੀ ਹੈ। ਅਗਲੇ ਬਚਨ ਸੁਣਿਓ ਜਰਾ, ਘਰ ਸੱਚਖੰਡ ਬਣ ਜਾਣਗੇ। ਤੂੰ ਗੁਰੂ ਅਰਜਨ ਦੇਵ ਦੀ ਪੋਤੀ ਹੈ, ਗੁਰੂ ਰਾਮਦਾਸ ਦੀ ਪੜਪੋਤੀ ਹੈ, ਤੇਰੇ ਪਿਤਾ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। ਛੇਵੇਂ ਪਾਤਸ਼ਾਹ ਆ ਜਾ ਮਾਤਾ ਦਮੋਦਰੀ, ਤੇਰੇ ਪਿਤਾ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। ਇਸ ਗੁਰਬਿਲਾਸ ਛੇਵੀਂ ਪਾਤਸ਼ਾਹ ਜੀ ਪਹਿਲੀ ਸਿੱਖਿਆ ਲਿਖੀ ਡੋਲੀ ਹੈ, ਤਿੰਨ ਚੀਜ਼ਾਂ ਲਿਖੀਆਂ, ਤੇਰੇ ਪਿਤਾ ਦੇ ਘਰ ਧਨ ਪਦਾਰਥ ਤੇ ਪਰਮਾਰਥ ਸਭ ਕੁਝ ਹੈ। ਛੇਵੇਂ ਪਾਤਸ਼ਾਹ ਦੇ ਘਰ ਤੂੰ ਗੁਰੂ ਅਰਜਨ ਦੇਵ ਦੀ ਪੋਤੀ ਹੈ, ਗੁਰੂ ਰਾਮਦਾਸ ਦੀ ਪੜਪੋਤੀ ਹੈ, ਤੇਰੇ ਪਿਤਾ ਘਰ ਕਿਸੇ ਚੀਜ਼ ਦੀ ਕਮੀ ਨਹੀਂ। ਤੇਰੇ ਪਿਤਾ ਘਰ ਧਨ ਪਰਮਾਰਥ ਧਨ ਪਦਾਰਥ ਪਰਮਾਰਥ ਸਭ ਕੁਝ ਹੈ। ਹੁਣ ਸੁਣਿਓ ਜੀ ਅਗਲੀ ਗੱਲ, ਪਰ ਤੇਰੇ ਪਿਤਾ ਘਰ ਸਭ ਕੁਝ ਹੈ, ਧਨ ਵੀ ਨੇ ਪਦਾਰਥ ਵੀ ਤੇ ਪਰਮਾਰਥ ਵੀ ਹੈ, ਪਰ ਜਿਹਦੇ ਲੜ ਤੈਨੂੰ ਲਾਇਆ ਆ ਸੁਣਨ ਵਾਲਾ ਵਚਨ ਜੇ ਧੀ ਨੂੰ ਕਹਿ ਰਿਹਾ, ਤੇਰੇ ਪਿਤਾ ਘਰ ਸਭ ਕੁਝ ਹੈ ਪਰ ਜਿਹਦੇ ਲੜ ਤੈਨੂੰ ਲਾਇਆ, ਜੇ ਉਹਦੇ ਘਰ ਤੈਨੂੰ ਰੁੱਖੀ ਰੋਟੀ ਵੀ ਮਿਲੇ ਨਾ, ਰੁੱਖੀ ਰੋਟੀ ਤੇ ਪਿਤਾ ਦੇ ਘਰ ਦੀਆਂ ਰੋਟੀਆਂ ਯਾਦ ਕਰਕੇ ਪਤੀ ਦੀ ਰੁੱਖੀ ਰੋਟੀ ਨੂੰ ਕਦੀ ਨਿੰਦਣਾ ਨਹੀਂ। ਹਾਏ ਹਾਏ ਆਖੋ ਸਤਨਾਮ। ਹਲਵੇਗਾ ਗੁਰੂ ਘਰ ਦਾ, ਕਈ ਵਾਰੀ ਪੇਕੇ ਤਕੜੇ ਹੈ, ਉਪਦੇਸ਼ ਕੀ ਦਿੱਤਾ ਜਾ ਰਿਹਾ, ਪਿਤਾ ਦੇ ਘਰ ਸਭ ਕੁਝ ਹੈ ਪਰ ਪਤੀ ਘਰ ਕਿਤੇ ਸਾਦੀ ਰੋਟੀ ਮਿਲੇ ਤੇ ਉਦੋਂ ਪਿਤਾ ਦੀ ਰੋਟੀ ਯਾਦ ਕਰਕੇ ਤੇ ਪਤੀ ਦੀ ਸਾਦੀ ਰੋਟੀ ਨੂੰ ਕਦੀ ਨਿੰਦੀ ਨਾ। ਆਖੋ ਸਤਨਾਮ। ਅੰਦਰੋਂ ਕਹੋਗੇ ਇੱਕ ਗੱਲ, ਅੰਦਰੋਂ ਕਹਿ ਦੇਣਾ ਤੇ ਵਿਕ ਜਾਣਾ, ਹੱਥ ਕੱਢ ਕੇ ਉਮਰ ਦੀ ਦਾਤ ਮੰਗਣੀ। ਇਹ ਉਹ ਘਰ ਹੈ ਜਿੱਥੇ ਦਰਗਾਹੀ ਬਾਤਾਂ ਵੀ ਨੇ, ਦ੍ਰਿਸ਼ਟੀ ਦੀਆਂ ਸਿੱਖਿਆ ਵੀ ਨੇ। ਇੱਕ ਵਾਰੀ ਅੰਦਰੋਂ ਕਹਿ ਦੇਣਾ, ਭਾਈ ਚੰਦਰਪਾਲ ਸਿੰਘ ਨੇ ਆਪਣੀ ਕਿਤਾਬਾਂ ਚ ਹੋਰ ਰਾਈਟਰਾਂ ਨੇ, ਪਹਿਲੀ ਇਹ ਵੀ ਤੇਰੇ ਪਿਤਾ ਘਰ ਧਨ ਪਦਾਰਥ ਪਰਮਾਰਥ ਪਤੀ ਦੀ ਸਾਦੀ ਰੋਟੀ ਵੇਖ ਕਿਤੇ, ਫਿਰ ਪਿਤਾ ਦੀ ਰੋਟੀ ਯਾਦ ਕਰਕੇ ਪਤੀ ਦੀ ਸਾਦੀ ਰੋਟੀ ਨੂੰ ਨਿੰਦੀ ਨਾ। ਆ ਦੂਜਾ ਬਚਨ ਵੀ ਸੁਣਨ ਵਾਲਾ ਜੀ, ਮਾਤਾ ਦਮੋਦਰੀ ਆ ਜੇ, ਆ ਗੁਰੂ ਹਰਗੋਬਿੰਦ ਸਾਹਿਬ ਆ ਜੇ, ਦੂਜੀ ਸਿੱਖਿਆ ਕੀ ਦਿੱਤੀ ਬੱਚੀ ਵੀਰੋ ਨੂੰ,
ਤੇਰੇ ਪਿਤਾ ਦੇ ਘਰ ਵਿੱਚ ਭਾਵੇਂ ਤੈਨੂੰ ਬੇਅੰਤ ਕੀਮਤੀ ਪੁਸ਼ਾਕਾਂ ਮਿਲੀਆਂ ਨੇ। ਸੁਣਨ ਵਾਲਾ ਵਚਨ, ਤੇਰੇ ਪਿਤਾ ਦੇ ਘਰ ਵਿੱਚ ਭਾਵੇਂ ਤੈਨੂੰ ਬੇਅੰਤ ਕੀਮਤੀ ਪੁਸ਼ਾਕਾਂ ਮਿਲੀਆਂ ਨੇ। ਹੁਣ ਭਾਈ ਪਿੰਦਰ ਪਾਸੇ ਨੇ ਬੜਾ ਪਿਆਰਾ ਲਿਖਿਆ ਇੱਥੇ, ਕਹਿੰਦੇ ਪਰ ਪਤੀ ਦੇ ਘਰ ਕੱਤੇ ਹੋਏ ਸੂਤ ਤੇ ਸਧਾਰਨ ਕੱਪੜੇ ਵੀ ਮਿਲ ਜਾਣ। ਆਪੋ ਸਾਧਨਾ, ਕੱਤਿਆ ਸੂਤ ਦਾ ਕੱਪੜਾ ਆਮ ਬਹੁਤ ਆਮ ਹੁੰਦਾ, ਭਾਵੇਂ ਪਿਤਾ ਦੇ ਘਰ ਕੀਮਤੀ ਪੁਸ਼ਾਕਾਂ ਮਿਲੀਆਂ, ਪਰ ਪਤੀ ਦੇ ਘਰ ਕੱਤੇ ਹੋਏ ਸੂਤ ਤੇ ਸਧਾਰਨ ਕੱਪੜੇ ਵੀ ਮਿਲ ਜਾਣ, ਉਹ ਸਾਦੇ ਕੱਪੜੇ ਸਧਾਰਨ ਪਾ ਕੇ ਵੀ ਤੇ ਪਿਤਾ ਦੇ ਬਸਤਰ ਯਾਦ ਕਰਕੇ ਕਦੀ ਪਤੀ ਨੂੰ ਲਾਂਭਾ ਨਾ ਦੇਈ। ਆਖੋ ਸਤਨਾ, ਪਹਿਲੇ ਲਿਖਿਆ ਨਿੰਦਣਾ ਨਹੀਂ, ਹੁਣ ਦੂਜੇ ਚ ਲਿਖਿਆ ਲਾਂਭਾ ਨਾ ਦੇਈ। ਆਖੋ ਸਤਨਾ, ਆ ਗੁਰੂ ਕਰ ਲਵੇਗਾ ਐਸਾ ਗੁਰ ਵਡਭਾਗੀ ਮਾਇਆ, ਵਡਭਾਗੀ ਮਾਇਆ। ਵਾਹ, ਫੂਲੇ ਮਹਾਰਾਜ ਜਿਹਨੇ ਬਤਾਇਆ, ਫੂਲੇ ਮਹਾਰਾਜ ਜਿਹਨੇ ਬਤਾਇਆ। ਬੜੇ ਧਿਆਨ ਨਾਲ ਸੁਣਿਆ ਜੀ, ਤੀਜੀ ਸਿੱਖਿਆ, ਭਾਵੇਂ ਪਿਤਾ ਦੇ ਘਰ ਤੈਨੂੰ ਮਖਮਲੀ ਸੇਜਾਂ ਮਿਲੀਆਂ। ਸੁਣਿਆ ਜੀ, ਆ ਲੱਭੇਗਾ ਘਰ, ਕੈਸਾ ਦਰਗਾਹੀ ਉਪਦੇਸ਼ ਹੈ। ਭਾਵੇਂ ਪਿਤਾ ਦੇ ਘਰ ਤੈਨੂੰ ਮਖਮਲੀ ਸੇਜਾਂ ਮਿਲੀਆਂ, ਪਰ ਪਤੀ ਦੇ ਘਰ ਵਾਣ ਦੀ ਮੰਜੀ ਵੀ ਮਿਲ ਗਈ ਨਾ। ਹਾਏ ਹਾਏ ਹਾਏ, ਗੱਜ ਕੇ ਕਹਿ ਦਿਓ ਸਾਥ, ਪਰ ਪਤੀ ਦੇ ਘਰ ਵਾਣ ਦੀ ਮੰਜੀ ਵੀ ਮਿਲ ਗਈ ਤੇ ਪਿਤਾ ਦੇ ਪਲੰਗ ਚੇਤੇ ਕਰਕੇ ਪਤੀ ਦੀ ਵਾਣ ਦੀ ਮੰਜੀ ਨੂੰ ਨਿੰਦਣਾ ਨਹੀਂ। ਗੱਜ ਕੇ ਕਹਿ ਦਿਓ ਸਾਥ, ਤਿੰਨ ਹੋ ਗਏ ਜੀ, ਸੱਤ ਉਪਦੇਸ਼ ਹੈ ਡੋਲੀ ਵਾਲੀ। ਚੌਥਾ ਉਪਦੇਸ਼ ਮਾਤਾ ਦਮੋਦਰੀ ਛੇਵੇਂ ਪਾਤਸ਼ਾਹ ਨੇ ਬੱਚੀ ਨੂੰ ਦਿੱਤਾ, ਜਿਹੜਾ ਅੱਗੇ ਤੁਸੀਂ ਸੁਣਦੇ ਹੋ। ਸਾਰਾ ਪਰਿਵਾਰ ਸੁੱਤਾ ਹੋਵੇ ਤੂੰ ਪਹਿਲੇ ਜਾਗਣਾ, ਸਾਰਾ ਪਰਿਵਾਰ ਸੌਂ ਕੇ ਆਪ ਬਾਅਦ ਵਿੱਚ ਸੌਣਾ। ਆਖੋ ਸਤਨਾਮ, ਬੜੀ ਵੱਡੀ ਗੱਲ ਹੈ। ਹੁਣ ਟਾਈਮ ਘੱਟ ਹੈ ਨਹੀਂ ਤੇ ਮੇਰਾ ਦਿਲ ਕਰਦਾ ਸੀ, ਅੱਗੇ ਅਸੀਂ ਬੱਚਿਆਂ ਕੋਲ ਸੁਣਦੇ ਹੁੰਦੇ ਸਾਂ, ਸੁਚੱਜੀ ਕੁਚੱਜੀ ਬਾਣੀ ਹੈ ਵੀ, ਕੁਚੱਜੀ ਦੇ ਮਹਾਰਾਜ ਨੇ ਵੇਰਵੇ ਦਿੱਤੇ ਸੁਚੱਜੀ ਦੇ। ਆ ਮਾਤਾ ਦਮੋਦਰੀ ਤੇ ਛੇਵੇਂ ਪਾਤਸ਼ਾਹ ਉਹ ਸੁਚੱਜੀ ਵਾਲੀਆਂ ਸਿੱਖਿਆ, ਇਹ ਕੁਚੱਜੀ ਨਾ ਬਣੀ, ਪਰਿਵਾਰ ਨੂੰ ਆਰਾਮ ਚ ਕਰਾ ਕੇ ਆਪ ਬਾਅਦ ਚ ਆਰਾਮ ਚ ਹੋਣਾ, ਤੇ ਪਰਿਵਾਰ ਸੁੱਤਾ ਹੋਵੇ ਤੈਂ ਪਹਿਲੇ ਉੱਠਣਾ। ਗੱਜ ਕੇ ਕਹਿ ਦਿਓ ਸਤਨਾਮ। ਆ ਸੁਚੱਜੀ ਦੇ ਗੁਣ। ਪੰਜਵੀਂ ਸਿੱਖਿਆ, ਹਾ ਸੱਸ ਸਹੁਰੇ ਦੀ ਜਿੱਥੇ ਨਿੰਦਿਆ ਹੋ ਰਹੀ ਹੋਵੇ ਉੱਥੇ ਬੈਠਣਾ ਹੀ ਨਹੀਂ। ਹੁਣ ਮੈਨੂੰ ਇਹ ਵੀ ਬੜਾ ਡਰ ਹੈ, ਸੱਸਾਂ ਨਾਲ ਚੌੜੀਆਂ ਹੋ ਜਾਣਗੇ, ਘਰ ਹੀ ਨਾ ਉਲਟ ਜਾਣ ਜਾ ਕੇ। ਮੈਂ ਗੁਰਗਵਾਲ ਸਿੰਘ ਦਾ ਕੀਰਤਨ ਸੁਣਿਆ, ਵੇਖ ਲੈ। ਹੁਣ ਮੈਂ ਇੰਨੀ ਕੁ ਬੇਨਤੀ ਕਰਦਾ, ਟਾਈਮ ਨਹੀਂ ਲੈਂਦਾ ਤੁਹਾਡਾ। ਇਹ ਗੱਲ ਹੋ ਰਹੀ ਹੈ ਨੂੰਹਾਂ ਦੇ ਫਰਜ਼, ਪਰ ਸੱਸਾਂ ਕਿਤੇ ਚੌੜੀਆਂ ਨਾ ਹੋਏ, ਉਹ ਸੱਸਾਂ ਦੇ ਵੀ ਫਰਜ਼ ਨੇ ਆਪਣੀ ਜਗ੍ਹਾ। ਆਖੋ ਸਤਨਾਮ, ਮਤ ਸਮਝੋ ਵੀ ਉਹਨਾਂ ਦੇ ਕੋਈ ਫਰਜ਼, ਜੇ ਉਹ ਆਪਣੇ ਫਰਜ਼ ਨਹੀਂ ਨਿਭਾਉਣਗੀਆਂ ਗੱਡੀ ਨਹੀਂ ਚੱਲਦੀ। ਕਲੱਚ ਵੀ ਚਾਹੀਦਾ ਸਹੀ, ਰੇਸ ਵੀ ਸਹੀ ਚਾਹੀਦੀ ਹੈ, ਟਾਇਰ ਵੀ ਸਹੀ, ਬ੍ਰੇਕ ਵੀ ਸਹੀ, ਤਾਂ ਗੱਡੀ ਚੱਲਦੀ। ਆਖੋ ਸਤਨਾਮ। ਹੁਣ ਜਿੱਦਣ ਕੋਈ ਸੱਸ ਦੀ ਗੱਲ ਆਈ ਨਾ ਪੰਥ ਦੀਆਂ ਬੀਬੀਆਂ, ਤੇ ਉਦਣ ਫਿਰ ਸੱਸਾਂ ਨਾਲ ਗੱਲ ਕਰਾਂਗੇ। ਹੁਣ ਅੱਜ ਸਿਰਫ ਚੱਲ ਰਹੀ ਹੈ ਧੀ ਨੂੰ ਤੋਰ ਰਹੇ, ਜਿੰਨੇ ਅੱਗੋਂ ਨੂੰਹ ਬਣਨਾ ਜਾ ਕੇ ਉਹ ਗ੍ਰਹਿਣ ਕਰੋ, ਪਰ ਸੱਸ ਦੇ ਵੀ ਆਪਣੀ ਜਗ੍ਹਾ ਫਰਜ਼ ਨੇ, ਕੁਝ ਮਰਿਆਦਾ ਨੇ। ਜੇ ਕੋਈ ਸੱਸ ਮਾੜੀ ਜੀ ਨੂੰਹ ਉੱਚਾ ਬੋਲ ਗਈ ਹੈ, ਉਹਨੇ ਫੈਸਲਾ ਕਰ ਲਿਆ ਵੀ ਪਤੀ ਨੂੰ ਦੱਸਣਾ ਰਾਤੀ ਕਲੇਸ਼ ਪਾਉਣਾ, ਮੈਂ ਗੁਰੂ ਦੀ ਜੋਰੀ ਚ ਕਹਿ ਰਿਹਾ, ਸੱਸ ਇੰਨਾ ਹੀ ਸੋਚ ਲਵੇ ਇਹ ਮੇਰੀ ਨੂੰਹ ਨੇ ਤਿੱਖਾ ਬੋਲਿਆ ਦੋ ਮਿੰਟ ਤੇ ਮੈਂ ਘਰ ਇਹ ਹਾਲਤ ਬਣਾ ਲਈ ਹੈ। ਜਿਹੜੀ ਧੀ ਸੱਸ ਨੇ ਜਿਹੜੀ ਧੀ 20 ਸਾਲ ਪਾਲੀ ਹੈ,
ਜੋ 20 ਸਾਲਾਂ ਚ ਕਦੀ ਉੱਚਾ ਨਹੀਂ ਬੋਲੀ, ਬੋਲੀ ਹੋਏਗੀ ਪਰ ਦਿਮਾਗ ਚ ਹੁੰਦਾ ਧੀ ਹੈ, ਇਤਨਾ ਹੀ ਦਿਮਾਗ ਚ ਅਜੇ ਨੂੰਹ ਵੀ ਧੀ ਹੈ। ਮੈਂ ਕਹਿੰਦਾ ਘਰ ਸੱਚਖੰਡ ਬਣ ਜਾ, ਸਾੜੀ ਤੇ ਦੋ ਥਾਂ ਬਈ ਜੀ, ਇਹ ਮੈਂ ਤਾਂ ਮਾੜਾ ਵੇਰਵਾ ਦਿੱਤਾ ਹੈ ਕਿਤੇ ਜਾ ਕੇ ਘਰ ਹੀ ਨਾ ਉਲਟ ਜਾਣ, ਮੈਨੂੰ ਫੋਨ ਆਉਣੇ ਸ਼ੁਰੂ ਹੋ ਜਾਣ, ਨੂੰਹਾਂ ਕਹਿਣ ਕੀ ਕਹਿਤਾ ਜੇ ਸੱਸਾਂ ਕਹਿਣ ਵਧਾਈ ਹੋਵੇ, ਕਿਸੇ ਵੇਲੇ ਸੱਸਾਂ ਨਾਲ ਵੀ ਗੱਲ ਕਰਾਂਗੇ। ਪਰ ਹੁਣ ਜਿਹੜਾ ਪ੍ਰਕਰਨ ਚੱਲ ਰਿਹਾ ਹੁਣ ਉਹ ਆਹੋ ਜੀ ਦੇ ਚਰਨਾਂ 'ਚ ਰੱਖ ਰਿਹਾ, ਧੀ ਨੂੰ ਆ ਗੁਰੂ ਘਰ ਲੱਭੇਗਾ, ਐਡਾ ਵੱਡਾ ਘਰ ਹੋਵੇ, ਆ ਸਿੱਖਿਆ ਦੇ ਰਹੇ ਪੰਜਵੀਂ ਸੱਸ ਸਹੁਰੇ ਦੀ, ਜਿੱਥੇ ਨਿੰਦਿਆ ਹੋ ਰਹੀ ਹੋਵੇ ਉੱਥੇ ਬੈਠਣਾ ਹੀ ਨਹੀਂ, ਉੱਠ ਪੈਣਾ। ਦੋ ਰਹਿ ਗਏ ਜੀ, ਫਿਰ ਤੇ ਹੱਥ ਰੱਖਣਾ ਦੋ ਉਪਦੇਸ਼। ਸਿੱਧਾ ਦਰਗਾਹ ਦਾ ਨਜ਼ਾਰਾ ਜੀ, ਛੇਵੀਂ ਸਿੱਖਿਆ ਸਿੱਧੀ ਘਰਾਂ ਸ਼ਾਂਤੀ ਆਉਣ ਵਾਲੀ। ਸੁਣਿਓ, ਮੈਂ ਤੇ ਇੰਨਾ ਮਤਲਬ ਮੇਰਾ ਉਸ ਵੇਲੇ ਦਿਲ ਕਰਦਾ ਸੀ ਮਾਤਾ ਦਮੋਦਰੀ ਦੇ ਚਰਨ ਧੋ ਕੇ ਪੀਲ, ਦਿਲ ਕਰਦਾ ਸੀ ਛੇਵੇਂ ਪਾਤਸ਼ਾਹ ਦੇ ਚਰਨ ਧੋ ਕੇ ਪੀਲ, ਸਾਡਾ ਗੁਰੂ ਘਰ ਐਡਾ ਵੱਡਾ। ਸੁਣਿਓ ਬੀਬੀ, ਉਹ ਛੇਵੀਂ ਸਿੱਖਿਆ ਤੁਹਾਡੇ ਘਰਾਂ 'ਚ ਸ਼ਾਂਤੀ ਆ ਜੂ। ਮੇਰੇ ਕੰਨਾਂ ਨੂੰ ਹੱਥ ਲੱਗ ਗਿਆ, ਇਹ ਛੇਵੇਂ ਪਾਤਸ਼ਾਹ ਤੂੰ ਸਿੱਖਿਆ ਦੇ, ਮਾਤਾ ਦਮੋਦਰੀ ਸਿੱਖਿਆ ਦੇ ਰਹੇ ਵੀ ਜੋ ਬੱਚੇ, ਛੇਵੀਂ ਸਿੱਖਿਆ ਦਿੱਤੀ ਜੇ ਗੱਲਾਂ ਨੂੰ ਬਹੁਤਾ ਅੱਗੇ ਨਹੀਂ ਲੈ ਕੇ ਜਾਣਾ। ਹੁਣ ਅੱਧੇ ਸਮਝੇ ਹੋਣਗੇ, ਅੱਧੇ ਨਹੀਂ ਸਮਝੇ, ਕਈ ਵਾਰੀ ਘਰ 'ਚ ਕੋਈ ਗੱਲ ਹੋ ਜਾਵੇ ਨਾ ਬਹਿਸ, ਬੰਦਾ ਉਹਨੂੰ ਅੱਗੇ ਖੜਦਾ ਬਹਿਸ ਵਧਾਉਂਦਾ ਹੈ। ਸਾਡੇ ਪਿਤਾ ਜੀ ਗੁਰਬਲਾਸ ਛੇਵੀਂ ਗੱਲਾਂ ਨੂੰ ਬਹੁਤਾ ਅੱਗੇ ਨਹੀਂ ਲੈ ਕੇ ਜਾਣਾ, ਬਹਿਸ ਵਧਾਉਣੀ ਨਹੀਂ, ਅੱਗੇ ਲਫ਼ਜ਼ ਨੂੰ ਪੂਰਾ ਕਰਨ ਲਈ ਲਿਖਿਆ, ਰਿੜਕਣਾ ਨਹੀਂ, ਬਹਿਸ ਨੂੰ ਵਧਾਓ ਨਾ, ਕੰਮ ਵਧਦਾ ਜਾਂਦਾ ਘਰ ਘਰ। ਇਹਨੇ ਹੁਣ ਇੰਨਾ ਬੋਲਿਆ, ਇਹਨੇ 6 ਪੈਸੇ ਬੋਲਿਆ, ਮੈਂ ਹੁਣ 8 ਪੈਸੇ ਜਵਾਬ ਦਿੰਦਾ, ਇਹਨੇ ਹੁਣ 8 ਪੈਸੇ ਜਵਾਬ ਦਿੱਤਾ, ਮੈਨੂੰ 12 ਪੈਸੇ। ਗੱਲਾਂ ਨੂੰ ਇਹ ਮਹਾਰਾਜ ਦੇ ਰਹੇ ਜੇ ਬੰਦੇ, ਗੱਲਾਂ ਨੂੰ ਬਹੁਤਾ ਅੱਗੇ ਨਹੀਂ ਲੈ ਕੇ ਜਾਣਾ, ਰਿੜਕਣਾ ਨਹੀਂ, ਮੁੱਖ ਤੋਂ ਮਿਠਾਸ ਦੇ ਬਚਨ ਬੋਲ ਕੇ ਸਮੇਟਣਾ ਹੈ। ਜਗਾਰਾ ਦਿਓ ਪਿਆਰ ਦੇ ਨਾਲ, ਇਹ ਸਾਡਾ ਗੁਰੂ ਘਰ ਬੜੀ ਵੱਡੀ ਬਾਤ ਹੈ, ਬਸ ਇੱਥੋਂ ਹੀ ਘਰਾਂ 'ਚ ਕਲੇਸ਼ ਵੱਧਦੇ। ਗੱਲਾਂ ਨੂੰ ਬਹੁਤਾ ਅੱਗੇ ਨਹੀਂ ਲੈ ਕੇ ਜਾਣਾ, ਬਹਿਸ ਵਧਾਉਣੀ ਨਹੀਂ, ਰਿੜਕਣਾ ਨਹੀਂ, ਲੱਸੀ ਲੜਾਈ ਜਿੰਨੀ ਮਰਜ਼ੀ ਵਧਾ ਲਓ ਤੁਹਾਨੂੰ ਪਤਾ। ਗੱਲਾਂ ਨੂੰ ਪਤਾ ਅੱਗੇ ਨਹੀਂ ਲੈ ਕੇ ਜਾਣਾ, ਰਿੜਕਣਾ ਨਹੀਂ, ਮੁੱਖ ਤੋਂ ਮਿਠਾਸ ਦੇ ਬਚਨ ਬੋਲ ਕੇ ਸਮੇਟਣਾ ਹੈ, ਲੱਭੇਗਾ ਘਰ। ਹੁਣ ਇੱਕ 7ਵਾਂ ਵਚਨ ਰਹਿ ਗਿਆ ਜੀ ਸਿੱਖਿਆ ਦਾ, ਸੱਤਵੀਂ ਸਿੱਖਿਆ ਮੇਰੇ ਕੰਨਾਂ ਨੂੰ ਹੱਥ ਲੱਗ ਗਏ। ਮਾਤਾ ਦਮੋਦਰੀ ਜੀ ਜਿਨ੍ਹਾਂ ਦਾ ਅੱਜ ਤੁਸੀਂ 17ਵੇਂ ਭਾਗ ਸੁਣ ਰਹੇ ਹੋ, ਜੀਵਨ ਛੇਵੇਂ ਪਾਤਸ਼ਾਹ ਨਾਲ ਖੜੇ ਹੈ, ਇਹ ਵੀ ਕੰਮ ਆਉਣ ਵਾਲਾ ਬੱਚਾ ਜੀ ਦੇਖ ਲਿਓ। ਸੱਤਵੀਂ ਸਿੱਖਿਆ ਡੋਲੀ ਤੋਰਨ ਵੇਲੇ ਦਿੱਤੀ, ਘਰ ਦੇ ਜੋ ਵੀ ਕੰਮ ਨੇ, ਦੇਖੋ ਕੈਸਾ ਸਾਡਾ ਪਿਤਾ ਗ੍ਰਿਸ਼ਤੀ ਦੀ ਯਾਦ, ਗੁੱਸਾ ਨਾ ਕਰਿਓ ਹੁੰਦਾ ਜੇ, ਇਹ ਬੜੀ ਮੈਨੂੰ ਪਿਆਰੀ ਲੱਗੀ ਗੱਲ, ਘਰ ਦੇ ਜਿੰਨੇ ਵੀ ਕੰਮ ਨੇ ਬਗੈਰ ਕਿਸੇ ਦੇ ਕਹੇ ਜ਼ਿੰਮੇਵਾਰੀ ਨਾਲ ਆਪ ਹੀ ਕਰਨੇ ਨੇ, ਬੜੀ ਵੱਡੀ ਗੱਲ ਹੈ। ਮੈਨੂੰ ਕੋਈ ਕਹੇਗੀ ਕੰਮ ਸਾਧ, ਮੈਂ ਤਾਂ ਹੀ ਕਰਨਾ, ਆ ਮੈਨੂੰ ਹੁਣ ਵਾਲਾ ਕੰਮ ਕਹੋ ਕਿ ਮੈਂ ਤਾਂ ਹੀ ਕਰਨਾ, ਨਹੀਂ ਕਿਹਾ ਤਾਂ ਪਿਆ, ਬੜੀ ਗੱਲ ਵੱਡੀ ਜੇ, ਇਹੋ ਘਰਾਂ 'ਚ ਹੁੰਦਾ ਸੱਚਖੰਡ ਬਣ ਜਾਣੇ ਜੀ, ਆ ਸਿੱਖਿਆ ਲੈ ਜਾਓਗੇ ਮਾਤਾ ਦਮੋਦਰੀ ਜੀ। ਘਰ ਦੇ ਜੋ ਵੀ ਕੰਮ ਨੇ ਬਗੈਰ ਕਿਸੇ ਦੇ ਕਹੇ ਜ਼ਿੰਮੇਵਾਰੀ ਨਾਲ ਆਪ ਕਰਨੇ ਨੇ, ਇਸ ਨਾਲ ਸੋਭਾ ਹੁੰਦੀ। ਇਹ ਸੱਤ ਸਿੱਖਿਆ ਦੱਸੋ
ਅੱਜ ਕਿਸੇ ਦੇ ਮਨ ਚ ਪਿਆਰ ਆਇਆ ਹੋਵੇ ਤੇ ਵਿਕ ਜਾਓ ਇਸ ਘਰ ਅੱਗੇ, ਇਸ ਗੁਰੂ ਘਰ ਅੱਗੇ ਵਿਕ ਜਾਓ, ਵਿਕਣਾ ਹੀ ਸਭ ਕੁਝ ਹੈ। ਇਹ 1688 ਵਿੱਚ ਡਰੋਲੀ ਵਿੱਚ ਮਾਤਾ ਦਮੋਦਰੀ ਜੀ ਨੇ ਸਰੀਰ ਤਿਆਗਿਆ, ਛੇਵੇਂ ਪਾਤਸ਼ਾਹ ਤੋਂ ਪਹਿਲੇ ਸਰੀਰ ਤਿਆਗਿਆ। ਤੇ ਉੱਥੇ ਜਿੱਥੇ ਸੰਸਕਾਰ ਹੋਇਆ ਸੁੰਦਰ ਦੇਹੋਰਾ ਗੁਰਦੁਆਰਾ, ਅੱਜ ਤੁਸੀਂ 17ਵੇਂ ਭਾਗ ਵਿੱਚ ਇਹ ਮਾਤਾ ਦਮੋਦਰੀ ਜੀ ਦੇ ਜੀਵਨ ਦੇ ਦਰਸ਼ਨ ਕੀਤੇ ਨੇ।